हेलो। हाँ जी, आप अपने ना करा गल। हाँ हेलो। जी भाजी, वो ना महीना कुड़ी दे लागे व्याह करा के आया नहीं गा, ते मुड़ के अच्छा ना इन्हें मैनू दस्या भी मेरे इतना मम्मी मैं दवाई खानी, तो मैं इन्हू पूछा कादी पुत दवाई खानी, इन्हू पुछ लो भावे बैठा जे लागे। अच्छा ते ठीक मैं समझिया भी कुड़ी दे लागे गया ते खरे शरीर ते जख्म जुखम हो गए, ते मैं इन्हू आख्या खडूर साहब तू आ जा, ते मैं कहा साडे इत्थे डाक्टर बड़ा सियाणा ते उन्हू विखाउने आ भी जे जख्म हो गए ते तेरे ठीक हो जाणगे। इन्हें आख्या नहीं मम्मी वो गल नहीं गी, मेरी होर गल आ। फिर इन्हें किया जे अच्छा ताए नू फोन, ते फिर इन्हें हाँ किया भूआ दे मुंडे ने फोन, ते उन्हें आख्या भी दवाई खा बस छड्यो। फिर दवाई लई कहा 3,000 रुपये की, 3,000 की अच्छा वो कुड़ी को पर्ची भी पई जे दवाई भी पई है, सब कुछ पिया वा अलमारी दे विच जिहड़ी इन्हें खाधी आ। फिर चलो इहदा अच्छा शरीर माड़ा मोटा कुछ ठीक होया, ते कुड़ी दे नाल सौण 1.5 महीने पिछों कुड़ी दे नाल सुत्ता वा, सुहाग रात ते आपां पहले दिन मनाउने आ, ते इहने 1.5 महीने पिछों कुड़ी दे नाल माड़ा चंगा कीता, ते चलो महाराज ने इहनू कोई बच्चा हो गया। हुण कुड़ी आंदी जे फिर इहदा उही हाल आ, शरीर इहदा डिग्गा रहिंदा वा ते तोती इहदी खड़ी नहीं हुंदी, ते इह आंदी भी मैनू आंदा तूं धक धुक के ते इदां कर, तुसीं मैनू दस्सा मुंडा खुंडा ते इह गल्लां फब्बदियां हुण, सानूं ते शर्म आउंदी अहीं तुहानूं दस्सण डए आ। दसो मैनू भी तो ताडा भी शरीर है जे मेरे हिसाब नाल चंगा ना, ये की करदा रहा जे इन्हें इन्नी कमजोरी हुई है, ये फिर हत्था ना करदा रहा होगा ते नाणा कमजोर कर बैठा वा। ਕਿਹੜੇ भाजी दसो ताडा जी नहीं करदा तुहानूं दसण नूं, फिर तुसीं साडे वीरां वर्गे जे, शर्म आउंदी सानूं भी दसण, अपणियां धीआं दीआं इतना गल्लां दसण लग्गा किड्डी शर्म आउंदी आ, ताडे घर वी धीआं धीआं हैगीआं, तुसीं दसो तुसीं इदां दसोगे ते मावां दा दिल नहीं पाड़दा भाजी, असीं किड्डे शर्मिंदे होण डए आ। ਨਹੀਂ ਉਹਦੇ ਚਲੋ ਗੱਲ ਠੀਕ ਹੈ, ਪਰ ਕਹਿਦਾ ਭਾਇਆ ਵੀ ਆਪਾਂ ਤਾਂ ਰਹਿਣਾ ਹੀ ਰੱਖਦੇ ਕਿ ਭਾਜੀ ਚਲੋ ਰਲ ਸਾਰੇ ਮਿਲ ਕੇ, ਕੰਮ ਤੁਸੀਂ ਹੋਏ ਮੈਨੂੰ ਦੇ ਆ ਦੱਸੋ ਵੀ ਤੇ ਕੁੜੀਆਂ, ਤੁਸੀਂ ਹੁਣ ਦੱਸੋ ਕੁੜੀ ਨਵੀਂ ਜਵਾਨੀ ਆ ਕਿ ਟੁੱਟਿਓ ਨਾ ਗੱਲ ਨੂੰ, ਤੇ ਮੇਰੀ ਤੁਹਾਨੂੰ ਗੱਲ ਪਤਾ ਵੀ ਠੀਕ ਹੈ ਕੁੜੀਆਂ ਦੇ ਤੁਹਾਡੀ। ਵਿੱਚ ਜੋ ਹੁੰਦਾ ਵਾ ਤੇ ਬੰਦੇ ਨੂੰ ਵੀ ਚਾਹੀਦੀ ਆ, ਜੇ ਇਹ ਉਹਦੀ ਕਰਦਾ ਵੇ ਲੋੜ ਪੂਰੀ ਤੇ ਕੁੜੀ ਆਵੇ, ਤੇ ਆਂਦੀ ਮੈਨੂੰ ਤਾਂ ਚੂੰਟੀਆਂ ਵੜਦਾ ਰਹਿੰਦਾ ਐਵੇਂ ਖਾਂਦਾ ਰਹਿੰਦਾ, ਤੇ ਗਾੜੀਆਂ ਦੀ ਤੋਤੀ ਇਹਦੀ ਖੜੀ ਨਹੀਂ ਹੁੰਦੀ, ਤੇ ਉੱਥੇ ਆਂਦੀ ਜੇ ਮੈਂ ਲੀੜੇ ਲਾਉਣ ਲੱਗਦੀ ਤੇ ਪਹਿਲਾਂ ਹੀ ਇਹਦਾ ਗੰਦ ਥੱਲੇ ਡਿੱਗਾ ਹੁੰਦਾ। ਭਾਜੀ ਕੀ ਮੈਂ ਤੁਹਾਨੂੰ ਗੱਲ ਦੱਸਾਂ, ਮੈਨੂੰ ਤਾਂ ਇੰਨੀ ਸ਼ਰਮ ਆਉਣ ਡਈ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਤੇ ਕੀ ਇਹ ਬੁੱਢੀ ਰੱਖੂਗਾ, ਇਹ ਪਹਿਲਾਂ ਦੱਸ ਦਿੰਦਾ ਮੇਰੇ 'ਚ ਕਮਜ਼ੋਰੀ ਆ ਜਾਂ ਆਪਣਾ ਇਲਾਜ ਕਰਾਉਂਦਾ ਜਾਂ ਕੁਛ ਕਰਦਾ ਤੇ ਫੇਰ ਵਿਆਹ ਕਰਾਉਂਦਾ। ਹੈਂ, ਇਹ ਤੁਸੀਂ ਅੰਦਰ ਸੁੱਤੇ ਰਹੇ ਦੋਵੇਂ ਜੀ, ਤੇ ਇਹ ਦੋਵੇਂ ਇਹੋ ਕੰਮ ਕਰਦੇ ਜੇ ਦੂਜਾ ਵੀ ਇਹੋ ਕੰਮ ਕਰਦਾ, ਤੇ ਇਹਨਾਂ ਨੂੰ ਸ਼ਰਮ ਨਹੀਂ ਹੈਗੀ, ਤੇ ਹੁਣ ਇਹ ਕਹਿੰਦੇ ਆ ਵੀ ਕੁੜੀ ਮਾੜੀ ਆ, ਤੇ ਕੁੜੀ ਮਾੜੀ ਫਿਰ ਗਾਲਾਂ ਹੀ ਕੱਢਣੀਆਂ ਜੇ ਤੂੰ ਐਵੇਂ ਚੁੰਡੀਆਂ ਵੱਢੀ ਜਾਏਂਗਾ, ਤੇ ਪੱਲੇ ਤੇਰੇ ਕੱਖ ਹੈ ਨਹੀਂਗਾ। ਹੁਣ ਅਸੀਂ ਇੱਥੇ ਬੰਦਿਆਂ ਜਾ ਕੇ ਕੀ ਕਹੀਏ ਤੁਹਾਨੂੰ। ਤੇ ਭਾਜੀ ਤੁਸੀਂ ਦੱਸੋ ਕੁੜੀ ਦੇ ਵੀ ਪੂਰੀ ਜਵਾਨੀ ਆ, ਤੇ ਕੁੜੀ ਕਿਤਰਾ ਕੱਢੂਗੀ, ਆਪਾਂ ਤਾਂ ਬੁੱਢੇ ਵਾਰੇ ਹੋਏ ਇਹ ਕੰਮ ਕਰਦੇ ਆ, ਤੇ ਇਹ ਅਜੇ 32-33 ਸਾਲਾਂ ਦਾ, ਤੇ ਕਿੱਥੇ ਗੱਲ ਜਾਊਗੀ। ਮੈਂ ਗਾਣਾ ਕੱਢਦੀ ਇੱਥੇ ਕਰਕੇ ਤੇ ਤੂੰ ਆਪਣਾ ਇਲਾਜ ਕਰਾ, ਚੱਲ ਜੇ ਤੈਨੂੰ ਮਹਾਰਾਜ ਨੇ ਤੇਰੀ ਕਿਤੇ ਦਵਾਈ ਖਾਧੀ ਆ ਮਾੜਾ ਮੋਟਾ ਤੇਰਾ ਕਿਤੇ ਹੋਇਆ, ਤੇ ਤੈਨੂੰ ਮਹਾਰਾਜ ਨੇ ਜੀ ਦੇਤਾ ਤੇ ਤੂੰ ਆਹ ਮੇਰਾ ਘਰ ਵਸ ਗਿਆ, ਤੇ ਤੂੰ ਹੁਣ ਭਾਜੀ ਵੇਖੋ ਜੇ ਆਪ ਤੂੰ ਇਹੋ ਜਿਹਾ ਕੰਮ ਕਰੇਗਾ ਨਾ, ਤੇ ਰਾਤ ਸਾਰੀ ਕੁੜੀ ਨੂੰ ਤੂੰ ਚੂੰਡੀਆਂ ਵੜਦਾ ਰਹੇਗਾ ਤੇ ਸੌਣਾ ਨਹੀਂ ਹੁੰਦਾ। ਤੁਸੀਂ ਧੀ ਬਾਰੇ ਸੋਚਿਓ, ਤੁਹਾਡੀ ਧੀ ਲੱਗਦੀ ਆ, ਤੇ ਤੁਸੀਂ ਮੈਨੂੰ ਦੱਸਾਂ ਐਵੇਂ ਤਾਂ ਨਹੀਂ ਨਾ ਚੁੰਡੀਆਂ ਜੇ, ਚੱਲ ਅੱਛਾ ਜੇ ਗੱਲ ਕੀਤੀ ਭਾਜੀ ਘੰਟਾ ਖੰਡ, ਤੁਸੀਂ ਆਪਣੀ ਰੌਣਕ ਮੇਲਾ ਕਰੋ ਤੇ ਤੂੰ ਵੀ ਸੌਂ ਜਾ ਤੇ ਉਹ ਵੀ ਸੌਂ ਜੇ, ਜਦੋਂ ਇਹਨੇ ਅੰਤਰੇ ਦੇ ਪੱਲੇ ਕੱਖ ਹੈਗਾ ਨੀ, ਤੇ ਸਾਰੀ ਰਾਤ ਉਹਨੀ ਮੈਨੂੰ ਕਦੀ ਬੁੰਡ ਚੁੰਗਲਾਂ ਦਿੰਦਾ ਰਹਿੰਦਾ, ਕਦੀ ਮੇਰੀ ਚੁੰਡੀਆਂ ਵੜਦਾ ਰਹਿੰਦਾ, ਤੇ ਦੱਸੋ ਇਹ ਕੋਈ ਗੱਲ ਤਾਂ ਨਹੀਂ ਨਾ ਹੈਗੀ ਫਿਰ। ਭਾਜੀ ਫਿਰ ਸਾਨੂੰ ਵੀ ਦੱਸੋ ਨਾ ਅਸੀਂ ਕੀ ਕਰੀਏ, ਅਸੀਂ ਤੁਹਾਡੇ ਸਾਹਮਣੇ ਭਾਜੀ ਕਿੰਨੀਆਂ ਰੀਝਾਂ ਨਾਲ ਵਿਆਹ ਕੀਤਾ, ਸਾਨੂੰ ਹੁਣ ਸਾਂ ਦੀ ਵੀ ਕੋਈ ਗੱਲ ਨਹੀਂ ਵੀ ਚੱਲ ਲੜਾਈ ਤੇ ਇਹਨਾਂ ਦੀ ਹੋਰ ਗੱਲਾਂ ਦੀ ਆ, ਤੇ ਗੱਲਾਂ ਪੰਡੀਆਂ ਹੋਰ, ਨਾਲੇ ਤੁਹਾਨੂੰ ਬੁਰੇ ਬਣਾਉਣ ਡਏ, ਨਾਲੇ ਸਾਨੂੰ ਬਣਾਉਣ ਡਏ, ਤੇ ਨਾਲੇ ਲੋਕਾਂ ਨੂੰ ਬਣਾਉਣ ਡਏ। ਗੱਲ ਤਾਂ ਫਿਰ ਇਹ ਹੁਣ ਆਪਾਂ ਕੀ ਕਰੀਏ, ਕਰੀਏ ਤੁਸੀਂ ਹੁਣ ਦੱਸੋ ਫਿਰ ਕੀ ਕਰੀਏ, ਇਹਨੂੰ ਚੇ ਇਹਦੇ ਛਿੱਤਰ ਮਾਰੋ ਮੂੰਹ ਤੇ ਵੀ ਕੰਜਰਾ, ਤੈਨੂੰ ਕੀ ਅੱਗ ਲੱਗੀ, ਹਿੰਦੂ ਨਾੜਾ ਕਮਜ਼ੋਰ ਕਰ ਲਈਆਂ ਆਪਣੀਆਂ। ਹੈਂ, ਫਿਰ ਜੇ ਕੋਈ ਜੇ ਕੁੜੀਆਂ ਦੀ ਵੀ ਜੇ ਮੈਂ ਸੌਂ ਜਾਂਦੀ ਤੇ ਤਾਂ ਵੀ ਰਿਸ਼ਤੇਦਾਰਾਂ ਨੂੰ ਸਾਰੀ ਗੱਲ ਦੱਸਦਾ, ਜੇ ਮੈਂ ਨਹੀਂ ਸੌਂਦੀ ਤਾਂ ਵੀ। ਭਾਜੀ ਘਰ ਦੀਆਂ ਗੱਲਾਂ ਦੱਸੋ ਸਾਰੀਆਂ, ਤੇ ਆਪਾਂ ਡਿਟੇਲਾਂ ਦੱਸੀਏ, ਤੇ ਕਿੱਡੀ ਕੁ ਆਪਣੀ ਗੱਲ ਆ ਚੌਧਰੀ ਦੀ, ਤੂੰ ਦੱਸ ਜੇ ਤੂੰ ਚੰਗਾ, ਜੇ ਤੁਸੀਂ ਮਾੜੇ, ਤੇ ਤੂੰ ਆਪਣੀਆਂ ਸਾਰੀਆਂ ਮਾਸੜਾਂ ਦਾ ਸਾਰੀ ਗੱਲ ਮੈਨੂੰ ਦੱਸਦਾ, ਵੀ ਕੁੜੀ ਅੱਜ ਮੇਰੇ ਨਾਲ ਸੁੱਤੀ ਨਹੀਂ, ਅੱਜ ਮੈਂ ਬੁਣ ਤੇ ਚੁੰਡੀ ਵੱਡੀ, ਭਾਜੀ ਮੈਂ ਫੋਨ ਕੀਤਾ ਸੀ, ਕਹਿੰਦਾ ਜਿੰਨੀ ਗੱਲ ਸਾਰੀ ਇਹ ਦੱਸਦਾ, ਇਹਨੂੰ ਛਿੱਤਰ ਮਾਰੋ ਵੀ ਸ਼ਰਮਿੰਦਿਆ, ਤੁਸੀਂ ਦੱਸੋ ਤੁਸੀਂ ਵੀ ਘਰ 'ਚ ਜਾਂ ਸੌਂਦੇ ਜਾਂ ਨਹੀਂ ਸੌਂਦੇ, ਤੇ ਲੋਕਾਂ ਨੂੰ ਦੱਸਦੇ ਫਿਰਦੇ ਜੀ। ਭਾਜੀ ਇਹਨੂੰ ਪੁੱਛੋ ਮੁੰਡੇ 'ਚ ਬੜੀ ਗਲਤੀਆਂ ਜੇ ਭਾਜੀ, ਚਲੋ ਇੱਕ ਤਾਂ ਵੇਖੋ ਤੁਸੀਂ ਖਾਂਦਾ ਪੀਂਦਾ ਵੇਖੋ ਇਹਨੂੰ ਕਿਤਰਾ ਖਾਂਦਾ, ਕਾਲੀ ਕਾਲੀ ਕਾਲੀ, ਇਹਨੂੰ ਅਸੀਂ ਅਕਲ ਹੀ ਦਿੰਦੇ ਹਾਂ। ਉਹ ਕਈ ਦਾ ਤੁਹਾਡੀ ਗੱਲ ਠੀਕ ਹੈ, ਪਰ ਆਪਾਂ ਇਹ ਕਹਿੰਦਾ ਵੀ ਕਿਹਾ ਵੀ ਤੂੰ ਜਾ ਕੇ ਉੱਥੇ ਗਾ, ਤੇ ਇਹ ਕਹਿੰਦਾ ਇਹਨੇ ਉਹ ਗੱਲ ਕੀਤਾ ਵੀ ਮਾਨ ਆਪਾਂ ਕੰਮ ਕਰ ਜੋ ਕਹਿਣਾ ਖਾ ਜਾ ਕਰ, ਉਹ ਗੱਲ ਤੁਹਾਡੀ ਠੀਕ, ਪਰ ਭਾਜੀ ਖਾਵੇ ਜਿੰਨਾ ਮਰਜ਼ੀ ਖਾਵੇ ਹਾਂ, ਤੇ ਪਰ ਸਹਿਜ ਪਤੇ ਨਾ ਖਾ, ਉਹ ਆਦਤ ਜਿੱਦਾਂ ਕਿਸੇ ਪਈਆਂ ਸੀ ਉਹ ਨਹੀਂ ਪਤਾ ਬਸ, ਪਤਾ ਮੈਂ ਕੁੜੀ ਨੂੰ ਇਹੋ ਆਦਤਾਂ ਪਈਆਂ ਨੂੰ ਮਾਰੀਆਂ।
ਫਿਰ ਵੀ ਵੇਖ ਲਾ ਮੇਰੀ ਧੀ ਆਂਦੀ ਚੱਲ ਮੈਂ ਦਿਨ ਕੱਟ ਲੂ ਤੇ ਪਰ ਮੈਨੂੰ ਸਤਾਵੇ ਨਾ ਜੇ ਮੈਂ ਲਾਗੇ ਪੈ ਜਾਂਦੀ ਤੇ ਸਾਰੀ ਰਾਤ ਆਂਦੀ ਕਦੀ ਮੇਰੇ ਮੰਮਿਆਂ ਦੇ ਚੁੰਡੀਆਂ ਕਦੀ ਮੇਰੇ ਚਿੱਤਣਾਂ ਦੇ ਚੁੰਡੀਆਂ ਕਦੀ ਮੇਰੇ ਮੂੰਹ ਦੇ ਦੰਦੀਆਂ ਦੱਸਾਂ ਮੈਨੂੰ ਕੀ ਧੀ ਭੈਣ ਕਰੇ ਮੈਨੂੰ ਦੱਸ ਫਿਰ ਮੇਰੀ ਗੱਲ ਰੌਣਕ ਮੇਲਾ ਭਾਜੀ ਚੱਲ ਤੁਸੀਂ ਨੀ ਕਰਦੇ ਰਹੇ ਆਪਾਂ ਨੀ ਕਰਦੇ ਰਹੇ ਭਾਜੀ ਫਿਰ ਤੁਸੀਂ ਦੱਸੋ ਨਾ ਸਾਡੀ ਤੇ ਜ਼ਿੰਦਗੀ ਖਰਾਬ ਹੋ ਗਈ ਨਾ ਧੀ ਭੈਣ ਦੀ ਭਾਜੀ ਵੇ ਪੜਿਆ ਲਿਖਿਆ ਬੰਦੇ ਦਾ ਮਤਲਬ ਹੁੰਦਾ ਵੀ ਤੂੰ ਮੈਨੂੰ ਦੱਸਦੀ ਗੱਲ ਤੁਸੀਂ ਕਿੰਨਾ ਕੁ ਵਾਧੂ ਬੋਲਦੇ ਜੀ ਮੇਰੀ ਗੱਲ ਸੁਣ ਇਹਨੇ ਚੀਜ਼ ਪੁੱਛੀ ਉਹ ਦੱਸ ਦੇਵੇ ਉਹਨੇ ਕਿਹਾ ਵੀ ਸਬਦਾ ਪਾਣੀ ਲਿਆ ਦੇ ਤੇ ਇਹ ਲਿਆ ਦੇ ਵੇਖ ਭਾਜੀ ਪੰਜ ਪੰਜ ਗੇੜੇ ਲਾਉਂਦਾ ਤੇ ਨਹੀਂ ਚੀਜ਼ ਲਿਆਉਂਦਾ ਫਿਰ ਧੀ ਭੈਣ ਨੇ ਆਪ ਹੀ ਜਾਣਾ ਜੇ ਲਿਆ ਕੇ ਦੇਵੇ ਤੇ ਉਹ ਕਿਉਂ ਜਾਵੇ ਪਹਿਲਾਂ ਆਂਦੀ ਮੈਂ ਇਹਨੂੰ ਕਲਾਉਂਦੀ ਸਬਦਾ ਲੈਣ ਜਦੋਂ ਨਹੀਂ ਲੈ ਕੇ ਆਉਂਦੀ ਦਸ ਗੇੜੇ ਵੀ ਹੋਣ ਦਾ ਤਾਂ ਵੀ ਨੀ ਲਿਆਉਂਦਾ ਜੀ ਦੱਸੋ ਅਸੀਂ ਭਾਜੀ ਝੂਠ ਨੀ ਮਾਰਦੇ ਨਾ ਅਸੀਂ ਤੁਹਾਡੇ ਨਾਲ ਝੂਠਾ ਇਲਜ਼ਾਮ ਲਾਉਣਾ ਚਾਹੁੰਦੇ ਹਾਂ ਤੇ ਸਿਰਫ ਆਹ ਕਮੀ ਜੇ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਚਲੋ ਉਹ ਤੁਹਾਡੀ ਗੱਲ ਠੀਕ ਹੈ ਚਲੋ ਤੁਹਾਡਾ ਚਲੋ ਮਹੀਨਾ ਦਾ ਆਪਣੇ ਹੋਰ ਹੈ ਕਰੀ ਨਾ ਚੀਜ਼ ਲਿਆਉਂਦੀ ਕੋਈ ਰੋਟੀ ਪਾਣੀ ਖਾਂਦੇ ਰਹੇ ਮੈਂ ਵੀ ਆਪਣੇ ਸਮਾਨ ਨਾਲ ਜੋ ਹੁੰਦਾ ਕਰੀ ਜਾਓ ਰੋਟੀ ਪਾਣੀ ਖਾਈ ਜਾਏ ਤੁਹਾਨੂੰ ਕੋਈ ਰੋਟੀ ਪਾਣੀ ਦੀ ਕੁੜੀਆਂ ਦੀ ਕੋਈ ਕਮੀ ਮੇਰੇ ਸਹੁਰੇ ਨੇ ਵੀ ਨਹੀਂ ਰਹਿਣ ਦਿੱਤੀ ਕੋਈ ਕਮੀ ਉਹ ਤੇ ਚਲ ਭਾਜੀ ਮੇਰੀ ਗੱਲ ਸੁਣੋ ਉਹ ਵੀ ਤੁਸੀਂ ਹੋਰ ਸੁੱਟੋ ਗੱਲ ਨੂੰ ਦੇਖੋ ਜਦੋਂ ਹਰਮਨ ਵਿਆਹਿਆ ਇੱਕ ਗੱਲ ਸੁੱਟਿਓ ਨਾ ਹਰਮਨ ਵਿਆਹਿਆ ਗਿਆ ਤੇ ਦੋ ਚੌਂ ਸਾਲਾਂ ਨੂੰ ਨਾ ਅੱਡ ਨੀ ਹੋਣਾ ਫੇਰ ਨੀ ਨਾ ਆਪਣਾ ਸਿਲਸਿਲੇ ਚੁੱਕਣੇ ਜੇ ਤੂੰ ਨਹੀਂ ਨਾ ਤੇਰੀ ਮੱਤ ਟਿਕਾਣੇ ਹੈਗੀ ਤੇ ਭਾਜੀ ਵੇਖੋ ਅਸੀਂ ਰੱਜੇ ਪੁੱਜੇ ਆ ਸਾਡਾ ਧੀਆਂ ਦਾ ਪੈਸਾ ਖਾਣਾ ਇੱਕ ਜ਼ਹਿਰ ਆ ਤੇ ਮੇਰੀ ਗੱਲ ਸੁਣ ਮੈਂ ਆਖਿਆ ਕੁੜੀ ਨੂੰ ਤੂੰ 12,000 ਪੁੱਤ ਲੈਣਾ ਨਾ ਤੂੰ ਆਂਦਾ ਨਾ ਇਹ ਪਤਾ ਕੀ ਆਂਦਾ ਜੇ ਜਦੋਂ ਹੈ ਨਾ ਹੀ ਪਾਈ ਛੱਡਦਾ ਮੇਰੇ ਕੋਲ ਹੈਗਾ ਕੁਛ ਨੀ ਮੈਂ ਕੁਛ ਕਰ ਨੀ ਸਕਦਾ ਭਾਜੀ ਬਹੁਤਾ ਕਹੀਏ ਬਹੁਤਾ ਹੋਵੇ ਹੈ ਮੈਂ ਆਖਿਆ ਤੂੰ 12,000 ਲੈਣਾ ਨਾ ਤੇ ਤੂੰ 8,000 ਹੀ ਕੁੜੀ ਨੂੰ ਦੇਈ ਜਾ ਤੇ 4,000 ਪੁੱਤ ਤੂੰ ਰੱਖੀ ਜਾ ਕੁੜੀ ਆਪਣਾ ਲੀੜਾ ਬਣਾਵੇ ਕੁੜੀ ਆਪਣਾ ਸਬਦਾ ਲਿਆਵੇ ਕੁੜੀ ਜਮ੍ਹਾਂ ਕਰ ਲੇ ਕੁੜੀ ਜੋ ਮਰਜ਼ੀ ਕਰ ਲੇ ਹੈ ਤੇ ਤਾਂ ਵੀ ਇਸ ਗੱਲ ਤੇ ਨੀ ਉਹਨਾਂ ਦਾ ਪੈਸੇ ਨੀ ਦੇਣੇ ਕਿੱਥੇ ਭਾਈਏ ਦੱਸੋ ਮੈਨੂੰ ਬੱਚਾ ਵਾਲਾ ਨਹੀਂ ਮੁੰਡੇ ਕਿੱਥੇ ਭਾਈਏ ਸਾਰੇ ਭਾਜੀ ਤੇ ਕੁੜੀ ਨੇ ਨਿਆਣਾ ਹੋਣ ਵਾਲਾ ਤੇ ਕਿੱਥੇ ਕੌਣ ਖੜੂ ਕੁੜੀ ਮੇਰੀ ਮੁੰਡੇ ਦੇ ਪੱਲੇ ਕੱਖ ਨੀ ਹੈਗਾ ਸਿਰਫ ਅਜੇ ਤੇ ਗੱਲ ਮਤਲਬ ਇਹੋ ਚੱਲਣ ਡਈ ਆ ਵੀ ਕੁੜੀ ਸਬਦਾ ਮੰਗਦੀ ਆ ਤੇ ਨਹੀਂ ਲਿਆ ਕੇ ਦਿੰਦਾ ਆਂਦਾ ਮੇਰੇ ਕੋਲ ਪੈਸੇ ਨੀ ਹੈਗੇ ਅਜੇ ਤੇ ਗੱਲ ਇਹੋ ਚੱਲਣ ਡਈ ਆ ਤੇ ਹੁਣ ਤੇ ਕੁੜੀ ਨੇ ਮੈਨੂੰ ਕੱਲ ਪਰਸੋਂ ਇਹ ਗੱਲ ਦੱਸੀ ਮੈਂ ਵਿਚੋਲੀ ਨਾਲ ਵੀ ਇਹ ਗੱਲ ਕੀਤੀ ਆ ਕੁੜੀ ਕਹਿੰਦੀ ਵੀ ਮਹੀਨਾ ਪੂਰਾ ਨੀ ਮੇਰੇ ਲੱਗ ਆਇਆ ਤੇ ਦਵਾਈ ਦੀਆਂ ਪਰਚੀਆਂ ਦਵਾਈ ਮੇਰੇ ਕੋਲ ਪਈ ਆ ਜੇ ਡਾਕਟਰ ਕੋਲ ਲਿਆਉਂਦਾ ਰਿਹਾ ਬਸ ਆ ਤੁਹਾਡੇ ਸਾਹਮਣੇ ਹੁਣ ਮੈਂ ਗੱਲ ਕਰਨ ਡਈ ਹੈ ਨਾ ਸੱਚਾ ਹੁੰਦਾ ਤੇ ਬੰਦਾ ਜਵਾਬ ਦਿੰਦਾ ਉਸੇ ਵੇਲੇ ਭਾਜੀ ਸਾਨੂੰ ਝੂਠ ਮਾਰਦੀ ਕੋ ਤੁਸੀਂ ਇਹਨੂੰ ਟੈਸਟ ਕਰਾ ਲਓ ਡਾਕਟਰ ਨੂੰ ਵਿਖਾ ਲਓ ਤੁਹਾਨੂੰ ਆਪੇ ਪਤਾ ਲੱਗ ਜੂਗਾ ਅਸੀਂ ਕੋਈ ਝੂਠ ਥੋੜੀ ਮਾਰ ਕੇ ਲੈਣਾ ਇਹਨੂੰ ਪੁੱਛੋ ਵੀ ਤੇਰੇ ਵਿੱਚ ਆਹ ਗੱਲ ਹੈਗੀ ਕੁੜੀ ਭਾਜੀ ਹੁਣ ਤੇ ਇਤਨਾ ਹੀ ਆ ਨਾ ਵੀ ਹੁਣ ਰਜਾਵਾਂ ਨੇ ਗੁਜ਼ਾਰਾ ਹੋਣਾ ਵਾ ਪਹਿਲੀ ਗੱਲ ਹੈ ਵੀ ਗੱਲ ਕਰਦੇ ਮਗਰੋਂ ਫੋਨ ਕਰ ਦਿੰਦੀ ਤੁਹਾਨੂੰ ਪਹਿਲਾਂ ਇਹ ਜਿੰਨੇ ਬੰਦੇ ਨੇ ਗੁਜ਼ਾਰਾ ਕਰਨਾ ਸਭ ਕੁਝ ਹੋ ਜਾਂਦਾ ਵਾ ਮਾੜੀ ਸਲਾਹ ਦਿੰਦੇ ਅਸੀਂ ਤੈਨੂੰ ਆਨੇ ਕਰ ਗੁਜ਼ਾਰਾ ਕਰ ਆਪਣਾ ਅਸੀਂ 4 ਮਹੀਨੇ ਉਹਨੇ ਕੁੜੀ ਲਿਆਂਦੀ ਇੱਥੇ ਤੁਸੀਂ ਗੱਲ ਕਰੋ ਜੇ ਲਿਆਂਦੀ ਤੇ ਮਿਲ ਕੇ ਚੱਲ ਗਏ
मेरा नहीं शरीर उठदा ते तू बाबे दीप सिंह दी खास हां भी तू मैनूं छड्ड के ना जावीं ते कुड़ी आंदी नहीं मैं तैनूं कड़ी गल छड्ड के जाणा तू दवाई दारू खा ते ठीक हो जाएगा ते पाजी हुण चल जे दवाई दारू महीना खादा तुहानूं पता दवाईआं दे विच कड़ा असर आ जिन्ना चिर खाओ उन्ना चिर तां ठीक आ ते जदों ना खाओ उदों फिर ओह हाल नहीं चलो ओह गल ठीक है इह हुण गल पत्तू तुहाडे कोल आई आ इहने मैनूं पुछिआ जे मां आपणी नूं नहीं मेरी गल सुण मेरी सुण लो मैं तुहानूं नहीं पुछिआ मेरी वी सुण लो इक गल दी मैं नहीं गलती चलो हो गई है चलो मान लो तुहानूं नहीं दस के आई पर इहने ना सरमन ने मैनूं कहा मेनू क्या वा भी मम्मी इनू लै जाओ पुछ लो इन किन्नी वारी इन्हें मेनू कहा भी लै जाओ मैं क्या पुत नहीं मैं नहीं नहीं तू ही नहीं कहा सरमन मेनू कहिंदा रहा मैं महाराज के घर जाके भी कह सकदी हां मैंने आख्या पुत इन्हें भलके परसों आना इन पुछ लो मैं क्या कि नहीं मैं हा ये ताए दे मुंडे मैं वो भी गुस्सा करते आ मैं चल जो उन्हें नहीं आना तो कुड़ी आके हिरक कर जाती तो आ हूं वह महीने का पाठ भी उन्होंने कर क्योंकि कुड़ी ने जो जाना वा तो बेचारी हूं इतने की करना वा ते मैं मुंडा मुक गया उन्होंने नाल ही प्रार हूं उधर पार से आई है ते मैं इन्हें मैं इन्हू दसिया भी सरमन मैं उन्हें आना ही सिरक करन कहता मैं भी नाल आ जा मैं गुस्सा चढ़िया मैं पुत जो उदो नहीं आया तो हूं तू इतने जान के की करना जिहड़ी गल मैं कही आ ठीक है ना मैं जो तू मरे ते नहीं आया संस्कार से नहीं आया तू भोग से नहीं आया तो हूं तेरा कोई काम नहीं आता जिहड़ी गल मैं इन्हू कही है मैं मुकरदी नहीं मैं क्या हूं नहीं अभी तेरे गुस्सा वाड़ना मैं कहा हूं तो किसी गल ना तेन वाड़ा गे मैं हूं नहीं इतना एड्डी छेती वाड़ना जो एड् वाडा दुख पिया तो तू उदो नहीं आया तो हूं तेन अं की कर लिया इतने गुस्सा आंदा नहीं इस गल का फिर जो आंदा तुम सौ का काम कर नहीं तुम आए मान लो चल ते को नहीं आया गया तो यह तो आ सकता है ना उतना इनिया छुट्टिया करता खडूर साहब का पता नहीं ये मेरे को आंदा मैं घरों कढ दिंदी गल तो ठीक है पर कह दा भाया।